गाड़ी जा कटा ले माता की बच्चों के उपर आस होंगी भी बच्चे जो माता पिता की जी सेवा करे भी तुम कदे तो मन आता होगा भी हाँ भी मेरी मत भी बच्चे मेरी सेवा कर मैं घर बैठा तो है फिर कहीं देखना बंदा बच्चे कुड़िया जवान क्या करी वो तो कहता मखा मैं अपने परिवार को पा पाई कला जहाँ क्या करेगा सेवा मेरी उस पर तीन कुड़िया जवान जवान बैठी एक इतने छोटा ही नहीं पाएगा कमानू पाएगा असं कहने भी आए मैं अपने आप खाई गया तू अपने पा पाई रोना तू भी आ रहा रोना मैनू भी आ रहा की कहना चाहते हो कि लगता तेरे अखा के हंजू भी आ गए क्या रोईए किसी को क्या सुनाइए कद मिलते उन्होंने गलबात होंगी रिश्तेदार भी अपनी टाइम नहीं लोगों भुखे होंगे हाँ रिश्तेदार अक्सर ही तुसी गुरदास मान दियाँ यह गीतकार दियाँ लाइना जिहड़ियाँ सुनिया होणगियाँ भी मंगण नालों मरिया चंगा ना आलस ना सुस्ती यह कहावत जिहड़ी है बिल्कुल ढुकदी है क्योंकि जेकर बंदा मंगण चला जाए तो मरिया तो वध जिहड़ा है कहलाउंदा है पर तुहानू इक तस्वीर दिखा दें तकरीबन 90 साल की जिहड़ी वह माता जिहड़ी पटियाले दे विच चाह बना के अपना तो अपने परिवार का जिहड़ा गुजारा कर रही है सो असी इस करके तुहानू स्टोरी दिखा रहे हैं क्योंकि असी यह नहीं कह रहे भी जिहड़ी औरत आ कामकार कर रही है काम करना भी चाहिए क्योंकि जिहड़ी है मेहनत करनी चाहिए क्योंकि हक का जिहड़ा जरूर खाना चाहिए क्योंकि साढ़े जिहड़ा ग्रंथां दे विच ही लिखा भी हक दी खाओ तो किसी तंग ना करो तो परेशान ना करो किसी को जिहड़ा ब्लैकमेल करके खास तौर पर जिहड़ा आपां नूं नहीं खाना चाहिए किसी तो मंग के नहीं खाना चाहिए पर जिहड़ी ये औरत है 80-85 साल की जिहड़ी उम्र दस रही है ये औरत जिहड़ा अपने परिवार का जिहड़ा गुजारा कर रही है जेकर परिवार की गल की जाए परिवार के विच एक कुड़ी तो एक मुंडा वह भी जिहड़ा कितने ना कि जिहड़ा किसी बीमारी करके थोड़ा मैंटली अपसैट है तो माता की गल की जाए माता तकरीबन जे दसा जा रहा मार्केट तो कि तकरीबन 25-30 साल की समा हो गया भी जिहड़ा ये चाह बना के जिहड़ा अपने परिवार का गुजारा कर रही है माता जी किन्ना क चिर हो गया तुसीं जिहड़ा ये काम कर रहे हो गए 30-40 साल अच्छा हाँ की होया सी तुसीं की मजबूरी पै गई तुसीं काम कर रहे हो क्योंकि तुहाडी कुड़ी जी नहीं बच्चा करके मजबूरी अच्छा हाँ मकान भी बेच दिया कुड़ी पीछे अच्छा हाँ माता जी मन दे विच नहीं आता भी हाँ इस टाइम तक घर बैठना चाहिए सी 80-85 साल की उम्र होगी तुहाडी क्या करिए बच्चों भी तो पालना पुत्र कितने देखे गए हाँ कितने खावे रोटी कि हथा कहीं देखे गए हाँ परिवार के विच कौन कौन है तुहाडे मुंडा इतने छोटा उसका तीन लड़कियां एक लड़का लोग काम कर नहीं करते की चक्कर की टेंपू चलांदा टेंपू में क्या गुजारा हुंदा और कहंदा मखा अपने परिवार नु पाएगा कमान नु पाएगा नु जिस तरह माता दी बच्चों के उपर आस हुंदी है भी बच्चे जो माता पिता की जी सेवा करे भी तुम कदे तो मन आता होगा भी हाँ भी मेरी मत भी बच्चे मेरी सेवा कर मैं घर बैठा तो है फिर कहीं देखना बंदा बच्चे कुड़िया जवान क्या करी वो तो कहता मखा मैं अपने परिवार को पा पाई असी तो टाइम कढ़ी जाए हाँ कितने बजे आने सवेरे फिर असी आ जाने 4 बजे हाँ किन्ने के जरा पैसे वटदे तुसी को पूनी भर लेंदे आ फिर समान कढ़दे आ फिर इस करके किन्ने को पैसे वट लेंदे रोज दी बस पैसे बस दूध के दिए जंदे आ रोटी का खर्चा चली जंदा बस हाँ माता जी जिम्मे तुम चाह बेचो क्योंकि तरह तरह के लोग आते हो कदम मन के हों भी हाँ इस तरह लोगों जो चाह बना के दे रहे हैं कदे कदे तो मन के हों जाता तो है भाई सारी कहते हाँ भाई क्या कहिए हाँ और सरकार की गल की जाए कदम सरकार ने आके तुम्हारी हेल्प की है क्योंकि जिस तरह मौजूदा सरकार की गल की जाए किसी ने भी कोई नहीं किसी ने कोई मदद नहीं आई सवेरे आने ਕਿੱਦਾਂ ਲੱਗਦਾ ਕਿੰਨੇ ਕੁ ਲੋਕਾਂ ਨੂੰ ਚਾਹ ਪਿਲਾਉਂਦੇ ਹੋ ਬਣਾ ਕੇ ਚਾਹ ਚੂਹ ਕਰੀਏ ਬਸ ਦੁਨੀਆ ਡਾਰੀ ਆ ਗੁਰਦੁਆਰੇ ਜਾਂਦੇ ਮੱਥਾ ਲੱਗਦੇ ਆ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬਸ ਇਹ ਟਾਈਮ ਲੰਘ ਜਾਂਦਾ ਮਿਹਨਤ ਤਾਂ ਕਰਨੀ ਚਾਹੀਦੀ ਮਿਹਨਤ ਕਰਨਾ ਆਪਣਾ ਫਰਜ਼ ਆ ਤੁਸੀਂ ਮਿਹਨਤ ਕਰ ਰਹੇ ਹੋ ਪਰ ਮਨ ਦੀ ਮੈਂ ਤੁਹਾਨੂੰ ਪਹਿਲਾਂ ਵੀ ਦੁਆਰੀ ਵਾਰੀ ਇਹ ਸਵਾਲ ਕਰ ਰਿਹਾ ਇਸ ਟਾਈਮ ਦੀ ਜਿਹੜੀ ਉਮਰ ਹੁੰਦੀ ਆ ਉਹ ਮਾਤਾ ਜੀ ਘਰੇ ਬੈਠਣ ਦੀ ਹੁੰਦੀ ਆ ਵੀ ਮੇਰੇ ਪੁੱਤ ਜਿਹੜੇ ਨੇ ਉਹ ਸੇਵਾ ਕਰਨ ਬੈਠ ਕੇ ਮੇਰੀ ਸੇਵਾ ਕਰਨ ਤੁਸੀਂ ਤੁਹਾਨੂੰ ਲੱਗਦਾ ਨਹੀਂ ਵੀ ਉਹ ਸੇਵਾ ਕਰਨੀ ਚਾਹੀਦੀ ਸੀ ਜਿਹੜੀ ਸੇਵਾ ਇਕੱਲਾ ਜਿਹਾ ਕਿਆ ਕਰੇਗਾ ਸੇਵਾ ਮੇਰੀ ਵਾ ਉਸ ਪਰ ਤਿੰਨ ਕੁੜੀਆਂ ਜਵਾਨ ਜਵਾਨ ਬੈਠੀਆਂ ਇੱਕ ਇੱਥੇ ਛੋਟਾ ਆਈ ਵੀ ਨਹੀਂ ਪਾਏਗਾ ਕਮਾਨੂ ਪਾਏਗਾ
ਅਸੀਂ ਕਹਿੰਦੇ ਵੀ ਮੈਂ ਆਪਣਿਆਂ ਨੂੰ ਆਪ ਖਾਈ ਜਾਣ ਤੂੰ ਆਪਣਿਆਂ ਨੂੰ ਪਾ ਪਾਈ ਹਾਂ ਹਸਬੈਂਡ ਨੂੰ ਕੀ ਹੋਇਆ ਤੁਹਾਡੇ ਪਤੀ ਨੂੰ ਕੀ ਹੋਇਆ ਸੀ ਉਹ ਬਿਮਾਰ ਸੀ ਬਾਈ ਪਰੇਸ਼ਨ ਕਰਾ ਦਾ ਬਸ ਇਸ ਕਰਕੇ ਉਹ ਕਿੰਨਾ ਕੁ ਮਹਿਸੂਸ ਹੁੰਦਾ ਮਨ ਦੇ ਵਿੱਚ ਜਦੋਂ ਤੁਸੀਂ ਇਹ ਕੰਮ ਕਰਦੇ ਹੋ ਕਦੇ ਮਹਿਸੂਸ ਕਿਆ ਕਰਕੇ ਮਹਿਸੂਸ ਸਾਰਿਆਂ ਨੇ ਮਹਿਸੂਸ ਕਰੀ ਗਈ ਫਿਰ ਟਾਈਮ ਨਹੀਂ ਲੱਗਦਾ ਬੱਚੇ ਹਾਂ ਫਿਰ ਬੱਚਿਆਂ ਨੀ ਦੇਖਣਾ ਪੈਂਦਾ ਵੀ ਇਹਨੂੰ ਕੌਣ ਦੇਗਾ ਚੱਲ ਇਹਨਾਂ ਦਾ ਉਹ ਕੁੜੀ ਦਾ ਚੱਲ ਇਹ ਮੁੰਡੇ ਚੱਲ ਖਾ ਲੇਗਾ ਉਹ ਕੁੜੀ ਜਿਹੜੀ ਘਰ ਬੈਠੀ ਆ ਕੱਪੜੇ ਪਾ ਲੈਂਦੀ ਆ ਬਾਹਰ ਪੱਟ ਲੈਂਦੀ ਆ ਉਸ ਪਿੱਛੇ ਬਾਕੀ ਪਰੇਸ਼ਾਨ ਆ ਫਿਰ ਸਮਾਂ ਮਕਾਨ ਵੀ ਵੇਚ ਦਿਆ ਤਾ ਉਸ ਪਿੱਛੇ ਕੁਛ ਨੀ ਬਣਿਆ ਹੈ ਕੋਈ ਪੀ ਲੈਂਦੇ ਤੁਹਾਡੇ ਤੋਂ ਚਾਹ ਪੀ ਲੈਂਦੇ ਕਿ ਨਹੀਂ ਲੋਕ ਕੁਝ ਹੈਲਪ ਮਦਦ ਵੀ ਕਰਕੇ ਜਾਂਦੇ ਲੋਕ ਕਿ ਨਹੀਂ ਦੇ ਜਾਂਦੇ ਆ ਬੇਚਾਰੇ ਦੇ ਜਾਂਦੇ ਮਦਦ ਥੋੜ੍ਹੀ ਬੜੀ ਕਰ ਜਾਂਦੇ ਜਿਹਨੇ ਰਹਿਮ ਆ ਜਾਂਦਾ ਕੀ ਕਹਿਣਾ ਚਾਹੁੰਦੇ ਕੋਈ ਸਰਕਾਰ ਤੁਹਾਡੀ ਮਦਦ ਕਰੇ ਕੋਈ ਕੀ ਕੁਛ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ ਮੇਰੀ ਹੈਲਪ ਕੀਤੀ ਜਾਵੇ ਮਾਤਾ ਜੀ ਕਹਾਂ ਬਾਈ ਜਾ ਕੇ ਮੈਂ ਦੋ ਖਾਣ ਉੱਪਰ ਪਾ ਲਿਆ ਇਹਨੇ ਬੱਚਾ ਲੈ ਕੇ ਉੱਪਰ ਬੈਠ ਗਿਆ ਦੇਖੋ ਕਿੱਡੀ ਵੱਡੀ ਗੱਲ ਹੈ ਹਾਲੇ ਵੀ ਜਿਹੜਾ 80 ਸਾਲ ਦੀ ਉਮਰ ਹੈ ਮਾਤਾ ਨੂੰ ਜਿਹੜਾ ਆਪਣੇ ਬੱਚਿਆਂ ਦਾ ਫਿਕਰ ਹੈ ਆਪਣਾ ਕੋਈ ਫਿਕਰ ਨਹੀਂ ਵੀ ਹਾਂ ਵੀ ਮੈਂ ਆਪਣੀ ਜਿਹੜੀ ਹੈ ਰੈਸਟ ਕਰਾਂ ਘਰ ਬੈਠਾਂ ਮੌਜਾਂ ਮਾਣਾਂ ਪਰ ਹਾਲੇ ਵੀ ਜਿਹੜੀ ਇਹ ਮਾਤਾ ਆਪਣੇ ਬੱਚਿਆਂ ਦਾ ਫਿਕਰ ਕਰ ਰਹੀ ਹੈ ਵੀ ਮੇਰੇ ਬੱਚਿਆਂ ਦਾ ਕੁਛ ਬਣ ਜੇ ਅਜਿਹੀ ਮਾਂ ਨੂੰ ਜਿਹੜਾ ਬਿਲਕੁਲ ਸਲੂਟ ਕਰਨਾ ਬਣਦਾ ਕਿਉਂਕਿ ਇਸ ਉਮਰ ਦੇ ਆ ਕੇ ਜਿਹੜੀ ਹੈ ਮਾਤਾ ਹਾਲੇ ਵੀ ਜਿਹੜਾ ਆਪਣੇ ਬੱਚਿਆਂ ਦਾ ਜਿਹੜਾ ਖਿਆਲ ਰੱਖ ਰਹੀ ਹੈ ਵੀ ਸਿਰਫ ਮੇਰੇ ਬੱਚੇ ਜਿਹੜੇ ਨੇ ਉਹ ਵਧੀਆ ਜਿਹੜਾ ਘਰ ਦੇ ਵਿੱਚ ਜਿਹੜਾ ਪਰਵਿਸ਼ ਕਰਨ ਜਿਹੜਾ ਕਿ ਖਾਣਾ ਪੀਣਾ ਵਧੀਆ ਖਾਣ ਉਹਨਾਂ ਦਾ ਫਿਕਰ ਕਰ ਰਹੀ ਹੈ ਕਿਉਂਕਿ ਕਹਿੰਦੀ ਮੇਰਾ ਕੰਮ ਹੈ ਵੀ ਸਿਰਫ ਬੱਚਿਆਂ ਦੇ ਵਾਸਤੇ ਜਿਹੜਾ ਕਮਾਈ ਕਰਨਾ ਕਿਉਂਕਿ ਜਿਹੜਾ ਮੈਂ ਰੋਜ਼ ਕਮਾਉਂਦੀ ਹਾਂ ਆਪਣੇ ਬੱਚਿਆਂ ਵਾਸਤੇ ਕਮਾਉਂਦੀ ਹਾਂ ਕਿਉਂਕਿ ਜਿਹੜਾ ਘਰ ਦੇ ਹਾਲਾਤ ਵੀ ਇਸ ਤਰ੍ਹਾਂ ਦੇ ਨੇ ਕਿਉਂਕਿ ਜੇਕਰ ਲੜਕੀ ਦੀ ਗੱਲ ਕੀਤੀ ਜਾਵੇ ਉਹ ਵੀ ਜਿਹੜਾ ਦਿਮਾਗੀ ਤੌਰ 'ਤੇ ਜਿਹੜੀ ਹੈ ਪਰੇਸ਼ਾਨ ਹੈ ਅਤੇ ਮੁੰਡੇ ਦੀ ਗੱਲ ਕੀਤੀ ਜਾਵੇ ਉਹ ਵੀ ਦਿਮਾਗੀ ਤੌਰ 'ਤੇ ਪਰੇਸ਼ਾਨ ਹੈ ਕਿਉਂਕਿ ਹਾਲਾਤ ਜਿਹੜੇ ਘਰ ਦੇ ਇਸ ਤਰ੍ਹਾਂ ਨੇ ਪਰ ਜਿਹੜਾ ਮਾਤਾ ਨੂੰ ਜਿਹੜਾ ਇਸ ਤਰ੍ਹਾਂ ਜਿਹੜੀ ਹੈ ਕੰਮ ਕਾਰ ਕਰਨਾ ਪੈ ਰਿਹਾ ਕਿਉਂਕਿ ਅਸੀਂ ਇਹ ਨਹੀਂ ਕਹਿ ਰਹੇ ਵੀ ਕੰਮ ਕਾਰ ਕਰਨਾ ਕੋਈ ਮਾੜੀ ਗੱਲ ਹੈ ਕੰਮ ਕਾਰ ਕਰਨਾ ਵੀ ਚਾਹੀਦਾ ਕਿਉਂਕਿ ਜੇਕਰ ਮਿਹਨਤ ਕਰਕੇ ਖਾਵਾਂਗੇ ਤਾਂ ਸਾਨੂੰ ਇੱਕ ਸਬਕ ਮਿਲਦਾ ਵੀ ਲੋਕਾਂ ਨੂੰ ਜਿਹੜਾ ਇਸ ਤੋਂ ਕੋਈ ਸੇਧ ਲੈਣੀ ਚਾਹੀਦੀ ਹੈ ਜਿਹੜੇ ਲੋਕ ਮੰਗ ਕੇ ਚੰਗੇ ਭਲੇ ਹੁੰਦੇ ਨੇ ਸਰੀਰ ਵੀ ਸਭ ਤੰਦਰੁਸਤ ਹੁੰਦਾ ਲੱਤਾਂ ਬਾਹਾਂ ਵੀ ਤੰਦਰੁਸਤ ਹੁੰਦੀਆਂ ਨੇ ਫਿਰ ਵੀ ਜਿਹੜਾ ਸੜਕਾਂ 'ਤੇ ਜਾ ਕੇ ਮੰਗਦੇ ਨੇ ਇਸ ਮਾਂ ਨੂੰ ਜਿਹੜਾ ਦੇਖ ਕੇ ਕੁਛ ਨਾ ਕੁਛ ਜਿਹੜਾ ਸਬਕ ਸਿੱਖਣ ਦੀ ਜਿਹੜੀ ਹੈ ਬਿਲਕੁਲ ਜ਼ਰੂਰਤ ਹੈ ਅਸੀਂ ਲਾਸਟ ਸਵਾਲ ਪੁੱਛਾਂਗੇ ਮਾਤਾ ਜੀ ਰੋਣਾ ਤੁਹਾਨੂੰ ਵੀ ਆ ਰਿਹਾ ਰੋਣਾ ਮੈਨੂੰ ਵੀ ਆ ਰਿਹਾ ਕੀ ਕਹਿਣਾ ਚਾਹੁੰਦੇ ਹੋ ਕੀ ਲੱਗਦਾ ਤੁਹਾਡੇ ਅੱਖਾਂ ਦੇ ਵਿੱਚ ਹੰਝੂ ਵੀ ਆ ਗਏ ਕਿਆ ਰੋਣਾ ਕਿਆ ਰੋਈਏ ਕਿਸੇ ਨੂੰ ਕਿਆ ਸੁਣਾਈਏ ਕਦੇ ਮਿਲਦੇ ਉਹਨਾਂ ਨੂੰ ਗੱਲਬਾਤ ਹੁੰਦੀ ਰਿਸ਼ਤੇਦਾਰ ਵੀ ਆਪਣੀ ਟਾਈਮ ਨਹੀਂ ਲੋਕਾਂ ਨੂੰ ਭੁੱਖੇ ਰੰਗੇ ਹਨ ਰਿਸ਼ਤੇਦਾਰ ਇਹੀ ਜੇ ਆ ਰਿਸ਼ਤੇਦਾਰ ਵੀ ਗਰੀਬ ਹੋਵਾਂ ਕਿਆ ਕਰੇਗਾ ਹਾਂ ਰਿਸ਼ਤੇਦਾਰ ਕਿ ਨਹੀਂ ਆ ਜਾਂਦੇ ਭਾਈ ਭੂਈ ਮਰ ਲਈਏ ਭਤੀਜੇ ਤੁਹਾਨੂੰ ਪਤੀ ਅੱਜ ਕੱਲ੍ਹ ਕਿਹੜਾ ਹਾਂ ਕਹਿੰਦਾ ਜਦੋਂ ਚਾਰ ਪੈਸੇ ਹੋਣ ਤਾਂ ਵੀ ਰਿਸ਼ਤੇਦਾਰ ਆਉਂਦੇ ਨੇ ਨਾ ਜਿਹਦਾ ਜੇ ਤੇਰੇ ਪਾਸ ਦੋ ਪੈਸੇ ਹੋਣਗੇ ਆ ਜਾਏਗਾ ਸੋ ਬਿਲਕੁਲ ਜਿਸ ਤਰ੍ਹਾਂ ਨੇ ਕਿਹਾ ਕਿ ਚਾਰ ਪੈਸੇ ਹੋਣਗੇ ਤਾਂ ਹੀ ਰਿਸ਼ਤੇਦਾਰ ਆਉਂਦੇ ਕਰਦੇ ਨੇ ਸੋ ਜੇਕਰ ਕਿਸੇ ਸੰਸਥਾਵਾਂ ਨੇ ਇਹਨਾਂ ਦੀ ਹੈਲਪ ਕਰਨੀ ਹੈ ਤਾਂ ਉਰੇ ਆ ਕੇ ਜਾਂਚ ਪੜਤਾਲ ਕਰਨ ਤੋਂ ਬਾਅਦ ਇਹਨਾਂ ਦੀ ਜਿਹੜੀ ਹੈ ਬਣਦੀ ਜਿਹੜੀ ਹੈ ਮਦਦ ਜ਼ਰੂਰ ਕਰਨੀ ਚਾਹੀਦੀ ਹੈ ਕਿਉਂਕਿ ਤੁਸੀਂ ਜਿਹੜਾ ਇਸ ਖਬਰ ਦੇ ਜ਼ਰੀਏ ਜ਼ਰੂਰ ਦੇਖ ਲਿਆ ਹੋਣਾ ਕਿਉਂਕਿ ਬਾਕੀ ਜਿਹੜਾ ਇਹੋ ਜਿਹੇ ਲੋਕਾਂ ਨੂੰ ਲੋੜ ਹੈ ਜਿਨ੍ਹਾਂ ਨੂੰ ਜਿਹੜਾ ਬਾਕੀ ਜਿਹੜਾ ਨੀਡੀ ਨੇ ਆਪਾਂ ਅਜੇ ਲੋਕਾਂ ਨੂੰ ਦਿੰਦੇ ਹਾਂ ਜਿਨ੍ਹਾਂ ਕੋਲ ਪਹਿਲਾਂ ਹੀ ਬੋਝ ਕੁਛ ਹੁੰਦਾ ਉਹਨਾਂ ਦੇ ਘਰ ਜਿਹੜਾ ਆਪਾਂ ਰਾਸ਼ਨ ਪਾਣੀ ਪਹੁੰਚਾ ਦਿੰਦੇ ਹਾਂ ਇਹਨਾਂ ਦੇ ਘਰ ਜਾ ਕੇ ਜਿਹੜਾ ਇਹਨਾਂ ਦੀ ਹੈਲਪ ਕਰੋ ਤਾਂ ਜੋ ਇਹ ਬਜ਼ੁਰਗ ਜਿਹੜੀ ਮਾਤਾ ਹੈ 80 ਕੇ 85 ਸਾਲ ਦੀ ਬਜ਼ੁਰਗ ਮਾਤਾ ਹੈ ਉਹ ਆਪਣੇ ਪਰਿਵਾਰ ਦੇ ਲਈ ਜਿਹੜਾ ਚਾਹ ਵੇਚ ਕੇ ਜਿਹੜਾ ਗੁਜ਼ਾਰਾ ਕਰ ਰਹੀ ਹੈ ਇਹਦੀ ਜਿਹੜਾ ਹੈਲਪ ਕਰਨੀ ਜਿਹੜਾ ਲਾਜ਼ਮੀ ਬਣਦੀ ਹੈ ਪਟਿਆਲਾ ਤੋਂ ਅਮਰਜੀਤ ਸਿੰਘ ਦੀ ਰਿਪੋਰਟ ਚੜ੍ਹਦੀ ਕਲਾ ਟਾਈਮ ਟੀਵੀ